ਸ਼ਿਵ ਕੁਮਾਰ ਬਟਾਲਵੀ ਦੁਆਰਾ ਲਿਖੇ ਮਹਾਕਾਵ ਲੂਣਾ ਦਾ ਚੌਥਾ ਅੰਕ ਰਾਣੀ ਇਛਰਾ ਆਪਣੇ ਮਹਿਲ 'ਚ ਬੈਠੀ ਰਾਜਾ ਸਲਵਾਨ ਦੇ ਦੂਜੇ ਵਿਆਹ ਦੀ ਖਬਰ ਸੁਣ ਕੇ ਆਪਣੀ ਗੋਲੀ ਨਾਲ ਰੋਧਨ ਕਰ ਰਹੀ ਹੈ ਇਛਰਾ ਕਿਹੜੇ ਦੇਸ਼ ਦਿੱਤੀ ਬਾਬਲਾਵੇ ਜਿੱਥੇ ਲੋਕਾਂ ਨੂੰ ਦੁੱਖਾਂ ਦੀ ਸਾਰ ਕੋਈ ਨਾ ਜਿਹੜੇ ਦੇਸ਼ 'ਚ ਚੰਦਰੇ ਸੂਰਜਾਂ ਦਾ ਤਉਪ ਆਪਣੀ ਨਾਲ ਹੀ ਪਿਆਰ ਕੋਈ ਨਾ ਆਦਮ ਖੋਰ ਜੰਗਲ ਗੋਰੇ ਪਿੰਡਿਆਂ ਦੇ ਡਾਲੀ ਪਤਨਾ ਫੁੱਲ ਫਲਹਾਰ ਕੋਈ ਨਾ ਪਿੰਡੇ ਵੇਚਣੇ ਤੇ ਪਿੰਡੇ ਮੁੱਲ ਲੈਣੇ ਹੱਡ ਮਾਸ ਤੋਂ ਬਿਨਾ ਵਪਾਰ ਕੋਈ ਨਾ ਜਿਹੜੇ ਦੇਸ਼ ਨਾਰੀ ਭੋਗੇ ਨਰਕ ਕੁੰਭੀ ਜੁੱਤੀ ਪੈਰ ਦੀ ਤੋਂ ਵੱਧ ਸਤਕਾਰ ਕੋਈ ਨਾ ਗੋਲੀ ਰੱਖ ਹੌਸਲਾ ਰਾਣੀਆਂ ਸਬਰ ਕਰ ਲੈ ਰੱਖੇ ਆਸ ਕਿਉਂ ਮਰਦ ਦੀ ਜਾਤ ਕੋਲੋਂ ਮਰਦ ਜ਼ਾਤ ਤੋਂ ਵਫਾ ਦੀ ਆਸ ਕਰਨੀ ਮੰਗਣੀ ਰੇਸ਼ਮ ਓਮਾਵਸ ਦੀ ਰਾਤ ਕੋਲੋਂ ਇਛਰਾ ਮੈਂ ਨਾ ਗੋਲੀਏ ਪੋੜੀਏ ਵਫਾ ਮੰਗਾ ਮੈਂ ਤਾਂ ਇੱਕੋ ਹੀ ਮੌਤ ਪਈ ਮੰਗਦੀ ਹਾਂ ਮੱਛੇ ਕਾਲਜਾ ਜੀਬੇ ਕੋੜਲ ਪੈਂਦੇ ਕਰਨੋ ਗੱਲ ਕੁਛ ਜੀਪੇ ਸੰਗਦੀ ਹਾਂ ਮੇਰੇ ਸੰਗ ਚੋਂ ਮੇਰਾ ਨਾ ਸਾਹ ਲੰਗੇ ਕਾਲੇ ਪੰਦ ਨਮੋਸ਼ੀ ਦੇ ਅੰਗ ਦੀ ਹਾਂ ਰਾਜਾ ਹੋਏ ਕੇ ਕੰਜਰੀ ਪਰਨਾਏ ਆਂਦੀ ਫੜ ਕਾਲਜਾ ਪੀੜ पे ਥੰਮਦੀ ਹਾਂ ਗੋਲੀ ਮਰਦ ਮੁਸ਼ਕੇ ਜਾ ਬੈਂਦੇ ਨਹੀਂ ਕੰਜਰਾਂ ਦੇ ਕੱਲੀ ਕਾਰੀ ਸੌਂਕਣ ਦੀ ਬਾਤ ਕੀ ਐ ਅੱਗ ਚੂਪ ਕੇ ਫੋਕ ਜਾਂ ਸੁੱਟ ਦਿੰਦੇ ਫੇਰ ਪੁੱਛਦੇ ਜੀ ਤੇਰੀ ਜਾਤ ਕੀ ਐ ਜਿਹੜੀ ਕਿਰਨ ਨੂੰ ਅੰਗ ਸ਼ੁਹਾ ਬੈਂਦੇ ਉਸ ਕਿਰਨ ਦੀ ਫੇਰ ਔਕਾਤ ਕੀ ਐ ਲੱਖ ਸੂਰਜ ਉਸ ਦੀ ਭਰੇ ਹਾਮੀ ਫੇਰ ਉਹਦਾ ਤੇ ਮਰਦ ਦਾ ਸਾਥ ਕੀ ਐ ਰਾਤੀ ਹੋਰ ਤੇ ਦਿਨੇ ਨੂੰ ਹੋਰ ਹੁੰਦੇ ਕਰਨੀ ਗਿਰਗਟਾਂ ਦੀ ਭਲਾ ਬਾਤ ਕੀ ਐ ਇਛਰਾ ਨਹੀਂ ਮੈਂ ਗਿਰਗਟਾਂ ਦੇ ਰੰਗ ਸਮਝਦੀ ਹਾਂ ਪਰ ਇਹ ਮਰਦਾਂ ਦੇ ਰੰਗ ਨਾ ਸਮਝ ਸਕੀ ਡੰਗ ਸਮਝਾਂ ਮੈਂ ਕਾਲੇ ਖੜੱਪਿਆਂ ਦੇ ਪਰ ਇਹ ਮਰਦਾਂ ਦੇ ਡੰਗ ਨਾ ਸਮਝ ਸਕੀ ਗੋਲੀ ਮਰਦ ਲੜਦੇ ਦਮੋਹੀ ਦੇ ਵਾਂਗ ਰਾਣੀ ਜੇ ਨੂੰ ਲੜਨ ਇਹ ਸਦਾ ਹੀ ਲੜੀ ਜਾਂਦੇ ਇਨਾ ਡੰਗੀਆਂ ਅਤੇ ਨਾ ਡੰਗੀਆਂ ਵੀ ਭਾਗ ਨਾਰੀ ਵਿਚਾਰੀ ਦੇ ਸੜੀ ਜਾਂਦੇ ਕਈ ਵਾਰੀ ਮੈਂ ਰਾਣੀਆਂ ਸੋਚਦੀ ਹਾਂ ਕਿਨੇ ਲਿਖੇ ਸੀ ਲੇਖਨੀ ਨਾਰੀਆਂ ਦੇ ਚੰਦਨ ਕਿਸਮਤਾਂ ਦੇ ਹੱਥੀਂ چیرਨੇ ਨੂੰ ਪੁੱਠੇ ਦੰਦੇ ਕਢਾਈਏ ਨਹੀਂ ਆਰੀਆਂ ਦੇ ਜੂਨ ਪਿੰਜਰੇ ਮਰਦ ਦੇ ਭੋਗਣੇ ਨੂੰ ਖੰਭ ਨੋਚੀਏ ਆਪ ਉਡਾਰੀਆਂ ਦੇ ਨਾਲੇ ਪੁੱਤ ਦਈਏ ਨਾਲੇ ਪਤ ਦਈਏ ਨਾਲੇ ਦਾਵੇ ਵੀ ਕਰੀਏ ਨਹੀਂ ਯਾਰੀਆਂ ਦੇ ਮਾਲ ਜੱਤ ਜਿਤਾ ਕੇ ਮੋੜ ਦਈਏ ਇਹਨਾਂ ਚੰਦਰੇ ਸੋਮ ਜਵਾਰੀਆਂ ਦੇ ਦਈਏ ਰੰਗਣੇ ਨੂੰ ਰੰਗ ਕੱਢ ਲੈਂਦੇ ਜਾਈਏ ਅਸ਼ਕੇਨੀ ਇਹਨਾਂ ਲਲਾਰੀਆਂ ਦੇ ਪੱਟ ਕੱਤੀਏ ਤੇ ਨਾਲੇ ਭੁੱਜ ਮਰੀਏ ਲਾਹਨਤ ਸੋਚੀਆਂ ਤੰਦਾਂ ਖਲਾਰੀਆਂ ਦੇ ਇਹਨਾਂ ਮਰਦਾਂ ਦੀ ਜਾਤ ਦੀ ਭਲੀ ਪੁੱਛੀ ਇਸ ਜਾਤ ਤੋਂ ਰਾਣੀਆਂ ਭਲੇ ਕੁੱਤੇ ਬਈਆਂ ਖਾਏ ਕੇ ਰੱਖੀਆਂ ਕਰਨ ਜਿਹੜੇ ਛੱਡਣ ਦਰਨਾ ਖਾ ਕੇ ਰੋਜ਼ ਜੁੱਤੇ ਹਾ ਜਾਣੀ ਕੂੜੀਆਂ ਲਗਰ ਦੇਆਂ ਪਰ ਇਹ ਮਰਦ ਮੁਹੱਬਤ ਦੇ ਨਾਮ ਉੱਤੇ ਸੰਗ ਦੇ ਫਿਰਨ ਇਹ ਦਰਾਂ ਪਰਾਇਆ ਉੱਤੇ ਮਰਦ ਰਹਿਣ ਪਰਾਇਆ ਦੇ ਸਦਾ ਭੁੱਖੇ ਨੀ ਇਹ ਉਹ ਕੁੱਤੇ ਜੋ ਨਾਂ ਕਰਨ ਰਾਖੀ ਸਨ ਮਾਰਦੇ ਵਫਾ ਦੇ ਨਾਮ ਉੱਤੇ ਦਿਨੇ ਹੋਰਾਂ ਦੇ ਦਰਾਂ ਤੋਂ ਟੁੱਕ ਖਾਂਦੇ ਰਾਤੀ ਹੋਰਾਂ ਦੇ ਦਰਾਂ ਤੇ ਜਾ ਸੁੱਤੇ ਇਛਰਾ ਨੀ ਮੈ ਗੋਲੀਏ ਟੋਪੇ ਪਈ ਅਰਜ਼ ਕਰਦੀ ਮੈਨੂੰ ਮੈਂਡੜਾ ਸੂਰਜ ਮੋੜ ਦੇਵੋ ਉਹਦੇ ਨਗਰੀਆਂ ਦੀ ਧੀ ਹੱਥ ਜੋੜੇ ਮੇਰੇ ਅੰਗਾਾਂ ਚੋਂ ਆਗ ਨਿਚੋੜ ਦੇਵੋ ਜਾਨੀ ਉਮਰ ਦੀ ਸ਼ਾਖ ਤੇ ਟਹਿਕਦੀ ਦਾ ਮੇਰਾ ਫੁੱਲ ਹਯਾਤੀ ਦਾ ਤੋੜ ਦੇਵੋ ਜਾਨੀ ਗਮਾਂ ਦੀ ਸ਼ੂਕ ਦੀ ਨੈ ਅੰਦਰ ਕਰੋ ਡਕਰੇ ਤੇ ਮੈਨੂੰ ਰੂੜ ਦੇਵੋ ਜਿਉਂਦੇ ਜੀ ਨੀ ਕੰਤ ਵਿਸਾਰ ਦੇਣਾ ਇਸ ਦੇਸ਼ ਦੀ ਨਾਰ ਦੇ ਵਸਨਾਹੀਂ ਬੁੱਝ ਜਾਏ ਸੰਧੂਰ ਜੇ ਮਾਂਗ ਵਿੱਚੋਂ ਹੁੰਦਾ ਕਿਸੇ ਵੀ ਨਾਰ ਤੋਂ ਹੱਸ ਨਹੀਂ ਇਸ ਦੇਸ਼ ਚ ਕੰਤ ਕਰਤਾਰ ਸਈਏ ਲੱਖ ਵੈਲ ਹੋਵੇ ਹੁੰਦਾ ਦੱਸ ਨਹੀਂ ਨੀ ਮੈਂ ਜਾਣਦੀ ਮਰਦਾਂ ਦੇ ਐਬ ਸਾਰੇ ਮੈਨੂੰ ਮਰਦਾਂ ਦੇ ਐਬ ਤੋਂ ਦੱਸ ਨਹੀਂ ਹੋਵੇ ਵੈਲੀ ਜੇ ਮਰਦ ਤਾਂ ਬਖਸ਼ ਦਈਏ ਕੰਤੇ ਮੰਦਾ ਨਾ ਬੋਲੀਏ ਗੋਲੀਏ ਨਹੀਂ ਕੰਤ ਰੂਪ ਨੂੰ ਕਾਨ ਕਰ ਜਾਣੀਏ ਜੀ ਔਗਣ ਮਰਦਾਂ ਦੇ ਕਦੇ ਨਾ ਫੋਲੀਏ ਨਹੀਂ ਕਦੇ ਆਪਣਾ ਮਰਦ ਨਾ ਭੰਡिए ਨੀ ਪਤ ਆਪਣੀ ਆਪ ਨਾ ਰੋਲਿਏ ਨੀ ਮੰਦਰ ਦੇਵਤੇ ਦੇ ਦੀਵਾ ਵਾਲ ਆਈਏ ਕਦੇ ਉਸ ਦਾ ਸਿਲਾ ਨਾ ਟੋਲਿਏ ਨੀ ਗੋਲੀ ਇਹ ਤਾਂ ਨਿਰਾ ਹੈ ਅੰਧ ਵਿਸ਼ਵਾਸ ਰਾਣੀ ਅੱਖਾਂ ਮੰਦ ਕੇ ਖੂਹੇ ਦੀ ਮੋੜ ਪਾਣੀ ਇਸ ਤਰ੍ਹਾਂ ਇਸ ਦੇਸ਼ ਦੀ ਨਾਰ ਰਾਣੀ ਲੱਖਾਂ ਜਨਮ ਨਾਲ ਦੁੱਖਾਂ ਤੋਂ ਮੁਕਤ ਹੋਣੀ ਇਛਰਾ ਨਾਰੀ ਨਾਮ ਹੈ ਅੰਧ ਵਿਸ਼ਵਾਸ ਦਾ ਨਾਰੀ ਸਦਾ ਅਣਿਆਚੂ ਜਨਮ ਲੈਂਦੀ ਨਾਰੀ ਨਾਮ ਇੱਕ ਐਸੇ ਅਹਿਸਾਸ ਦਾ ਹੈ ਜਿਵੇਂ ਜ਼ਖਮ ਚ ਪੀੜ ਹੈ ਕੁੜੀ ਰਹਿੰਦੀ ਗੋਲੀ ਜੇਕਰ ਰਾਣੀਆਂ ਇਹੋ ਵਿਸ਼ਵਾਸ ਤੇਰਾ ਤਾਂ ਤੂੰ ਐਵੇਂ ਸਲਵਾਨ ਨੂੰ ਰੋ ਨਾਹੀਂ ਇੱਕ ਛੱਡ ਪਰਨਾਏ ਉਹ ਲੱਖ ਲੂਣਾ ਐਵੇਂ ਨੈਣਾ ਚ ਹੰਝੂ ਪੋ ਨਾਹੀਂ ਇਛਰਾ ਇਹ ਨਾ ਗੋਲੀਏ ਨਹੀਂ ਵਿਸ਼ਵਾਸ ਮੇਰਾ ਇੱਕ ਨਾਰ ਕਰੂਪੀ ਪਰ ਕੀ ਆਖੇ ਜਿਹੜੀ ਨਾਰ ਨਕਾਂਤ ਰ ਜਾ ਸਕੀ ਨੀਓ ਦੋਸ਼ ਕਿਸੇ ਸਰ ਕੀ ਥਾਪੇ ਜੇਕਰ ਰਾਖਮਾ ਪੰਛੀ ਵੀ ਉੱਡ ਜਾਏ ਤਾਂ ਵੀ ਗੋਲੀਏ ਡਾ ਡੜਾ ਦੁੱਖ ਹੁੰਦਾ ਪਾਏ ਕੰਤ ਵਿਸ਼ੋੜਾ ਜੇ ਨਾਰ ਤਾਂ ਉਹਦਾ ਦੀਨ ਇਮਾਨ ਹੀ ਲੁੱਟ ਹੁੰਦਾ ਨਾ ਤਾਂ ਉਸ ਬੇਚਾਰੀ ਤੋਂ ਬੈਠ ਹੋਵੇ ਨਾ ਤਾਂ ਉਸ ਬੇਚਾਰੀ ਤੋਂ ਉੱਠ ਹੁੰਦਾ ਦੇਹੀ ਨੈਣ ਪ੍ਰਾਣ ਨਾ ਰਹਿਣ ਮਾਸਾ ਲਹੂ ਮਾਸ ਦਾ ਸਖਣਾ ਪੁੱਤ ਹੁੰਦਾ ਨਾ ਤਾਂ ਕਿਸੇ ਦੇ ਨਾਲ ਹੀ ਬੋਲ ਹੋਵੇ ਨਾ ਤਾਂ ਕਿਸੇ ਦੇ ਨਾਲ ਹੀ ਰਸ ਹੁੰਦਾ ਮੇਰੇ ਦਿਲ ਦਾ ਹਾਲ ਅੱਜ ਇਕਣਾ ਹੈ ਬੀਆਵਾਨ ਜਿਉ ਇੱਕ ਉਜਾੜ ਹੋਵੇ ਹੋਵੇ ਸੇਖਰ ਦੁਪਹਿਰ ਤੇ ਲੂ ਵਗਦੀ ਤਾਂਬੇ ਰੰਗ ਮਹੀਂੜਾ ਹਾੜ ਹੋਵੇ ਦੂਰ ਦੂਰ ਤੱਕ ਕੋਈ ਨਾ ਰੁਖ ਹੋਵੇ ਟਾਮੀ ਟਾਮੀ ਕੋਈ ਥੋਰਾ ਦੀ ਵਾੜ ਹੋਵੇ ਉਸ ਵਿੱਚ ਉਜਾੜ ਹੋਏ ਮੜੀ ਬਲਦੀ ਸਰਤੇ ਉੱਡਦੀ ਗਿਰਜਾਂ ਦੀ ਢਾਰ ਹੋਵੇ ਹੋਏ ਹਵਾ ਵਗਦੀ ਨਾਲ ਹਿਚਕੀਆਂ ਦੇ ਇੱਕ ਚੁੱਪ ਆਵਾਜ਼ਾਂ ਰਹੀ ਮਾਰ ਹੋਵੇ ਇਉਂ ਜਾਪੇ ਜਿਉਂ ਡੈਣ ਕੋਈ ਕਰੇ ਪਿੱਛਾ ਜੇਕਰ ਰਤਾ ਵੀ ਕਿਤੇ ਖਟਕਾਰ ਹੋਵੇ ਇੱਕ ਡਰ ਲੱਗੇ ਆਵੇ ਝੁਣ ਝੁਣੀ ਜੇ ਦੂਜੀ ਚੀਖ ਕਲੇਜਿਓਂ ਪਾਰ ਹੋਵੇ ਨੀ ਕੋਈ ਕਹੋ ਸਲਵਾਨ ਨੂੰ ਜਾਓ ਅੜਿਓ ਮੈਨੂੰ ਸੁਣ ਉਜਾੜਾ ਨੇ ਖਾ ਜਾਣਾ ਮੈਂਡੀ ਚੰਦਰੀ ਰੂਹ ਵਿੱਚ ਰੋਣ ਕੁੱਤੇ ਮੇਰਾ ਸੂਰਜਾ ਮੁਖ ਕੁਮਲਾ ਜਾਣਾ ਮੈਨੂੰ ਆਪਣੇ ਸ਼ੌਰੀਆਂ ਡਰ ਲੱਗਦਾ ਮੈਨੂੰ ਮੇਰਿਆਂ ਸ਼ੌਰੀਆਂ ਖਾ ਜਾਣਾ ਕਹਿਣਾ ਪੂਰਨ ਦੇ ਨਾਂ ਦਾ ਵਾਸਤਾ ਜੇ ਇੱਕ ਵਾਰ ਆ ਮੁਖ ਵਿਖਾ ਜਾਣਾ ਗੋਲੀ ਜਿਹੜਾ ਦਿਵਸ ਆਉਣਾ ਵਿੱਚ ਕਬਰ ਰਾਣੀ ਉਹ ਬਾਹਰ ਤਾਂ ਤਦੇ ਨਾ ਆਵਿਆਈ ਰਾਈ ਕਟੇ ਨਾ ਵਦੇ ਹੀ ਤੇੜ ਮਾਸਾ ਤੁਰੋ ਮੱਥੇ ਜੋ ਲੇਖ ਲਖਾਇਆਈ ਅਸਾਂ ਨਾਰੀਆਂ ਮਰਦਾਂ ਦੇ ਪਰ ਫੜ ਫੜ ਪੀਰਾ ਮਾਰੀਆਂ ਮਾਣ ਗਵਾਇਆਈ ਚੰਨ ਸਰਵਰੀ ਤੈਰ ਦਾ ਸ਼ੈਲ ਭਾਵੇਂ ਵਿੱਚ ਵਹਿਣੀਆਂ ਕਦੇ ਨਾ ਭਾਵੇ ਆਈ ਇੱਕ ਅਰਜ ਗੁਜ਼ਾਰਾਂ ਮੈਂ ਨਾਰੀਆਂ ਨੂੰ ਜਦੋਂ ਉਸ ਤੋਂ ਮਰਦ ਖੁਸ਼ਬੋ ਮੰਗੇ ਨਾਰੀ ਮੰਗ ਲੈ ਉਸ ਦੀ ਮਿਲਖ ਸਾਰੀ ਉਸ ਛਣਨਾ ਉਸ ਦੀ ਜੀਵ ਸੰਗੇ ਕੱਢੇ ਲੀਲੀਆਂ ਦਵੇ ਉਹ ਲਖ ਚੰਸਾ ਉਦੋਂ ਤੀਕ ਨਾ ਨਾਰ ਖੁਸ਼ਬੋ ਬੰਡੇ ਜਦੋਂ ਤੀਕ ਨਾ ਮਰਦ ਨਾ ਹੁਕਮ ਮੰਨੇ ਸਿਰ ਭਾਰ ਨਾ ਹੋ ਕੇ ਦਰੀਵੰਝੇ ਪਰ ਤੂੰ ਰਾਣੀਏ ਚੱਲ ਖਲੇਰ ਨਹੀਂ ਕਾਦੇ ਲਈ ਤੂੰ ਹੰਜੂ ਪਈ ਰੋੜਦੀ ਏ ਇੱਕ ਧੈਂਤ ਨੂੰ ਦੇਵਤਾ ਸਮਝ ਕਾ ਨੂੰ ਗੋਰੇ ਹੱਥ ਨਮਾਣੀਏ ਜੋੜਦੀ ਏ ਜੋ ਨਾ ਮਾਸ ਤੋਂ ਵੱਧ ਸਵਾਦ ਜਾਣੇ ਖੂਨੀ ਸ਼ੇਕਰਾ ਪਈ ਘਰੇ ਨੂੰ ਮੋੜਦੀ ਏ ਹਾਏ ਨੀ ਨਾਰੀਏ ਮੈਂੜੜੇ ਬਤਨ ਦੀਏ ਝੂਠੇ ਮਰਦ ਲਈ ਜਾਨ ਕਿਉਂ ਤੋੜਦੀ ਏ ਵੇਖ ਅੰਧ ਵਿਸ਼ਵਾਸ ਇਹ ਨਾਰੀਆਂ ਦਾ ਕਦੇ ਰੋ ਆਉਂਦਾ ਕਦੇ ਮੋਹ ਆਉਂਦਾ ਇੱਕ ਸ਼ਿਣ ਚਾਵਾ ਇਹਦੀ ਕਰਾਂ ਪੂਜਾ ਦੂਜਾ ਨਫ਼ਰਤਾਂ ਦੇ ਸਿਰ ਸ਼ੋ ਆਉਂਦਾ ਇਹ ਮਰਦ ਕਸਾਈ ਬਤ ਦੁੰਬੀਆਂ ਜੋ ਬੇਜੀਬੀਆਂ ਨਾਰੀਆਂ ਕੋ ਆਉਂਦਾ ਰੂਪ ਧਾਰ ਪਰਮੇਸ਼ਰ ਦਾ ਕਿੰਜ ਖੋਰੇ ਅਲੜ ਸੁਪੰਨੀ ਨਾਰੀ ਦੇ ਸ਼ੋ ਆਉਂਦਾ ਇਛਰਾ ਸ਼ਰਮਾ ਕੁੱਤੀ ਸੀ ਇੰਦਰ ਦੇ ਦਰਾਂ ਉਤੇ ਅਸੀਂ ਮਰਦਾਂ ਦੇ ਧਰਾਂ ਤੇ ਕੁੱਤੀਆਂ ਹਾਂ ਟੋਕਰ ਡੰਗ ਦਾ ਖਾ ਅਸੀਸ ਦਈਏ ਛਾਵੇਂ ਕੰਦਾਂ ਦੀ ਧੋਰਾ ਤੋਂ ਸੁੱਤੀਆਂ ਹਾਂ ਕੁਝ ਮੇਚ ਤੇ ਕੁਝ ਨਾ ਮੇਚ ਆਈਆਂ ਅਸੀਂ ਮਰਦਾਂ ਦੇ ਪੈਰਾਂ ਦੀਆਂ ਜੁੱਤੀਆਂ ਹਾਂ ਜੇ ਮੈਂ ਵਾਂਝ ਹੁੰਦੀ ਤਾਂ ਨਾ ਦੁੱਖ ਹੁੰਦਾ ਉਹਦੇ ਵੇੜੇ ਮੈਂ ਚਾਨਣਾ ਰੋੜਿਆ ਨਹੀਂ ਚੰਨ ਹੁੰਦਿਆਂ ਚੱਠ ਵਿਆਹ ਆਂਦੀ ਮੇਰੀ ਪੀੜ ਦਾ ਮੁੱਲ ਨਾ ਮੋੜਿਆ ਨਹੀਂ ਇੱਕ ਪੁੱਤ ਭੋਰੇ ਦੁਜਾ ਪਤੀ ਖੁਸਾ ਮੱਥਾ ਛੱਡ ਮੁਕੱਦਰ ਇਉਂ ਦੌੜਿਆ ਨਹੀਂ ਨੀ ਮੈਂ ਕਿੱਤ ਵੰਜਾਂ ਤੇ ਮੈਂ ਕਿੱਤ ਜਾਵਾਂ ਮੈਨੂੰ ਕੋਈ ਵੀ ਰਾਹ ਨਾ ਔੜਿਆ ਨਹੀਂ ਪੂਰਨ ਛੱਡ ਪੋਰੇ ਮੁੜਾਂ ਪੇਕਿਆਂ ਨੂੰ ਇਹ ਵੀ ਗੋਲੀਏ ਬਾਤ ਨਾ ਠੀਕ ਜਾਪੇ ਧੀਆ ਮਾਨ ਕੀ ਕਰਨ ਨਹੀਂ ਪਿਛਲਿਆਂ ਤੇ ਧੀਆ ਮਗਰ ਕਦੋਂ ਨੇ ਖੜਦੇ ਨੀ ਮੋੜ ਮਾਪੇ ਜੇ ਕਰ ਮਾਪਿਆਂ ਦੇ ਕਰ ਮੁੜਣ ਧੀਆ ਵਜੇ ਢੋਲ ਨਮੋਸ਼ੀ ਦਾ ਕੁੱਲ ਪਾਸੇ ਨੀ ਮੈਂ ਡਰਾਂ ਕਿ ਡਾਡੀ ਕੁਚ ਜੜੀ ਮੈਂ ਖੋਰੇ ਜੱਗ ਬਲੱਲੀ ਨੂੰ ਕੀ ਆਖੇ ਗੋਲੀ ਮਰਦ ਮੰਗਦੇ ਰਾਣੀਆਂ ਪਿੰਡਿਆਂ ਨੂੰ ਕੋਈ ਵੀ ਮਰਦ ਨਾ ਕਦੇ ਸੰਤਾਨ ਮੰਗੇ ਕਾਮਦੇਵ ਦਾ ਪੁੱਤ ਹਰ ਮਰਦ ਜ਼ੈਰੀ ਇਸ ਲਈ ਨਾਰ ਨੂੰ ਕਦੇ ਡੰਗੇ ਉਹ ਤਾਂ ਡੰਗੇ ਕਿ ਅੰਦਰ ਦੀ ਪਟਕਣਾ ਦੇ ਲਾਂਬੂ ਮੱਚਦੇ ਰਤਾ ਹੋ ਜਾਣ ਠੰਡੇ ਇੱਕ ਵਿਸ਼ ਜਰੀਲੀ ਹੈ ਵਾਸ਼ਨਾ ਦੀ ਜਿਹੜੀ ਮਰਦ ਨਹੀਂ ਨਾਰ ਨੂੰ ਰੋਜ ਵੰਡੇ ਇਸ ਵਿਸ਼ ਦਾ ਫਲ ਸੰਤਾਨ ਰਾਣੀ ਨਾਰੀ ਵਿਸ਼ ਹੈ ਗਰਭ ਵਿੱਚ ਲਈ ਫਿਰਦੀ ਆਜਾਸੀ ਮਨੁੱਖ ਦੀ ਨੂੰ ਨਾਰੀ ਕੋਖ ਦੀ ਪੀੜ ਹੈ ਕਹੀ ਫਿਰਦੀ ਐਵੇਂ ਮਮਤਾ ਦੇ ਨਸ਼ੇ ਚ ਚੂਰ ਹੋ ਕੇ ਨਾਰੀ ਸੱਤ ਅਸਮਾਨਾਂ ਚ ਪਈ ਫਿਰਦੀ ਨਾਰੀ ਮਰਦ ਦੇ ਕੋਜ ਤੇ ਕੂੜ ਨੂੰ ਵੀ ਐਵੇਂ ਵਫਾ ਦਾ ਨਾਮ ਹੈ ਦਈ ਫਿਰਦੀ ਵਫਾ ਨਾਮ ਨਾ ਰਾਣੀਏ ਵਾਸ਼ਨਾ ਦਾ ਵਫਾ ਨਾਮ ਹੈ ਫੁੱਲਾਂ ਚ ਮਹਿਕਦਾਨੀ ਜਿਵੇਂ ਧੁੱਪ ਚ ਮੋਤੀਆ ਰੰਗ ਕੋਲਿਆ ਸਾਗਰ ਜੀਕਣਾ ਚੰਨ ਨੂੰ ਸਹਿਕਦਾਨੀ ਚੰਨ ਸਮਝ ਚਕੋਰ ਜਿਉ ਅੱਗ ਉੱਤੇ ਖੰਭ ਸਾੜਨੇ ਤਾਂ ਹੀ ਆ ਬੈਠਦਾ ਨਹੀਂ ਪਰਨੀ ਗਿੱਠਾਂ થી ਨਾਰ ਨੂੰ ਮਰਦ ਮਿਣ ਕੇ ਝੂਠਾਂ ਵਾਂਗ ਕੁਸੰਬੜੇ ਟੈਕਦਾ ਨਹੀਂ ਕੁਜਾ ਭੱਜੇ ਤਾਂ ਸੱਟ ਦੇ ਖੋਲਿਆ ਥੀ ਨਾਰ ਭੱਜੇ ਤਾਂ ਮੁੜ ਜਾਏ ਮਾਪਿਆਂ ਦੇ ਜਗ ਹੱਸ ਪੈਂਦਾ ਜੰਮਣ ਵਾਲੀਆਂ ਤੇ ਦੁੱਖ ਮੰਨਣ ਪਰਾਏ ਕਿਉਂ ਹਾਸਿਆਂ ਦੇ ਕਦੇ ਮੰਗੂਆ ਮੌਤ ਨਾ ਆ ਜਾਂਦੀ ਕੁੜੇ ਰਾਣੀਏ ਗਿਰ ਜਾਂਦੇ ਆਖਿਆਂ ਦੇ ਜੰਮਣ ਵਾਲੇ ਤੇ ਦੂਸਰਾ ਰੱਬ ਸੱਚਾ ਮਿੱਤਰ ਦੋ ਹੀ ਦਿਲਾਂ ਦੇ ਪਾਟਿਆਂ ਦੇ ਇਛਰਾ ਰੁੱਸੇ ਯਾਰ ਤਾਂ ਗੋਲੀਏ ਮੰਨ ਜਾਂਦੇ ਰੁੱਸੀ ਨਾਰ ਨਾ ਕੋਈ ਮਨਾ ਸਕਦਾ ਅੱਗ ਲੱਗੀ ਜਿਉਂ ਬਾਸ ਦੇ ਜੰਗਲਾਂ ਨੂੰ ਕਿੰਨਾ ਵਰੇ ਮੇਗ ਨਾ ਬੁਝਾ ਸਕਦਾ ਰੁੱਸੀ ਨਾਰ ਤੇ ਜੱਗ ਹੋਏ ਇੱਕ ਪਾਸੇ ਕੋਈ ਨਾ ਉਸ ਨੂੰ ਫੇਰ ਹਰਾ ਸਕਦਾ ਅਠਾਂ ਕੂਟਾਂ ਦੇ ਦਿਗਦ ਵੀ ਆਉਣ ਭਾਵੇਂ ਉਹਦਾ ਪੈਰ ਨਾ ਕੋਈ ਹਿਲਾ ਸਕਦਾ ਪਰ ਮੈਂ ਰੁੱਸਾਂ ਤਾਂ ਗੋਲੀਏ ਕਿੰਜ ਰੁੱਸਾਂ ਕੀਦੇ ਆਸਰੇ ਪੂਰਨ ਨੂੰ ਛੱਡ ਜਾਵਾਂ ਤਦੋਂ ਤੀਕ ਕੀ ਮੋੜਾਂ ਮੈਂ ਪੇਕਿਆਂ ਨੂੰ ਪੁੱਤਰ ਭੋਰਿਓ ਜੇ ਨਾ ਕੱਢ ਜਾਵਾਂ 18 ਵਰੇ ਦੀ ਸਹਿਕ ਦੀ ਅੱਜ ਕੀ ਕਰਨ ਰੁੱਖ ਆਇਆ ਬਹਾਰ ਤੇ ਵੱਢ ਜਾਵਾ ਜੇ ਨਾ ਮਾਂ ਹੋਮਾ ਟਿੱਕੀ ਉਗਦੇ ਨੂੰ ਛੱਡ ਮੁਲਖ ਸਲਵਾਨ ਦਾ ਲੱਦ ਜਾਵਾ ਨਾਰੀ ਪਤੀ ਦਾ ਹਿਜਰ ਤਾਂ ਸਹਿ ਜਾਂਦੀ ਪਰ ਪੁੱਤ ਦਾ ਹਿਜਰ ਨਾ ਸਹਿ ਸਕੇ ਝਿੰਜਣ ਵੇਲ ਬੇਜੜੀ ਬਤ ਨਾਰ ਜੀਵੇ ਪਰ ਪੱਤਿਆਂ ਬਾਜ ਨਾ ਰਹਿ ਸਕੇ ਬਿਨਾ ਪੁੱਤ ਇਉ ਨਾਰ ਮਜਬੂਰ ਹੋਵੇ ਜਿਵੇਂ ਪਾਣੀ ਤੇ ਲੀਕ ਨਾ ਵਹਿ ਸਕੇ ਜਿਵੇਂ ਵਿਧਵਾ ਨੂੰ ਕਿਸੇ ਥੀ ਇਸ਼ਕ ਹੋਵੇ ਪਰ ਉਹ ਕਿਸੇ ਨੂੰ ਕਦੇ ਨਾ ਕਹਿ ਸਕੇ ਸੌਂਕਣਾ ਹੁੰਦੀਆਂ ਸੱਕ ਕਿਕਰਾਂ ਦੇ ਮੋਈਆਂ ਖੱਲਾਂ ਵੀ ਜੋ ਰੰਗ ਲੈਂਦੀਆਂ ਨਹੀਂ ਬੇਹੇ ਮਰਦ ਨੂੰ ਮੁਸਕੜੀ ਨਾਲ ਮਾਰਨ ਅਕਲ ਦਸ਼ਰਥਾ ਦੀ ਡੰਗ ਖਾਂਦੀਆਂ ਨਹੀਂ ਰਾਮ ਕਿਸੇ ਦਾ ਵਣਾਂ ਨੂੰ ਤੋੜ ਦੇਵਣ ਭਰਤ ਉੱਚੜੇ ਤਖਤ ਬਹਾਂਦੀਆਂ ਨਹੀਂ ਸੱਚ ਸੂਈ ਦੇ ਨੱਕਿਓਂ ਊਠ ਲੰਗੇ ਝੂਠ ਸੌਂਕਣਾ ਸੱਚ ਕਮਾਂਦੀਆਂ ਨਹੀਂ ਜਦੋਂ ਪੁੱਤ ਦੀ ਗੋਲੀਏ ਯਾਦ ਆਵੇ ਮੇਰੇ ਆਂਦਰੀ ਸਰਕੜਾ ਰੜਕਦਾ ਨਹੀਂ ਤੁਖੇ ਕਾਲ ਜਾ ਜਿਗਰ ਚ ਸੱਲ ਪੈਂਦੇ ਦਿਲ ਵਾਂਗ ਮਰਦੰਗ ਦੇ ਟੜਕਦਾ ਨਹੀਂ ਮੱਥਾ ਪਾਟਦਾ ਜੁੱਸੇ ਚ ਪਹਿਣ ਚਣਗਾ ਪਾਂਬੜ ਤੁੰਨੀ ਦੇ ਲਾਗ ਜੇ ੜਕਦਾ ਨਹੀਂ ਬੁੱਲ ਸੁੱਕ ਦੇ ਜੀਵ ਕੁਮਲਾ ਜਾਂਦੀ ਸਾਹ ਸੰਗ ਦੇ ਵਿੱਚ ਹੀ اٹਕਦਾ ਨਹੀਂ ਨੀ ਮੈਂ ਡਰਾਂ ਕਿ ਲੂਣਾ ਨਾ ਲੂਣ ਪੰਨੇ ਨੀ ਕੋਈ ਹੋਰ ਨਾ ਚੰਨ ਚੜਾ ਜਾਵੇ ਪਹਿਲਾਂ ਖਾ ਗਈ ਸਿਰ ਦਾ ਸਾਈ ਮੇਰਾ ਮੇਰਾ ਪੁੱਤ ਵੀ ਕਿਧਰੇ ਨਾ ਖਾ ਜਾਵੇ ਟੂਣੇ ਹਾਰ ਨਾ ਇਨਾ ਪਹਾੜ ਨਾਂ ਦੇ ਰੂਪ ਵੇਖ ਨਾ ਕੋਈ ਨਸ਼ਿਆ ਜਾਵੇ ਲੱਖਾਂ ਜਨਮ થી ਉਸ ਦੀ ਰੂਹ ਪਟਕੇ ਜਿਹੜਾ ਇਹਨਾਂ ਨੂੰ ਅੰਗ ਸ਼ੋਹਾ ਜਾਵੇ ਟੂਣੇ ਜੜੀਆਂ ਤੇ ਤਾਗੇ ਤਵੀਤ ਕਹਿੰਦੇ ਜੰਮਣੋਂ ਪਹਿਲਾਂ ਇਹਨਾਂ ਨੂੰ ਆ ਜਾਵੇ ਮਰਤਾ ਕੱਢ ਕੇ ਕਬਰ ਚੋਂ ਭੋਗ ਕਰ ਲੈ ਜੇ ਕੋਈ ਮਰਦ ਨਹੀਂ ਨਾਰ ਨੂੰ ਪਾ ਜਾਵੇ ਮੈਂ ਸਾਂ ਸੋਚਦੀ ਪੂਰਨ ਦਾ ਭੋਰੀਓ ਹੀ ਬਸ ਨਿਕਲਦੇ ਕਾਜ ਰਚਾ ਦੇ ਸਾਂ ਮੱਥੇ ਚਿੱਤਰ ਕੇ ਆਪ ਮੈਂ ਢੋਲਕਾਂ ਦੇ ਸ਼ਗਨ ਪੀ ਕੇ ਗੌਣ ਬਿਠਾ ਦੇ ਸਾਂ ਬੰਡੂ ਪਾਜੀਆਂ ਮਹਿੰਦੀ ਚ ਹੱਥ ਰੰਗੂ ਵਟਣੇ ਮਿਲਖ ਦੀ ਗੱਲ ਤੇ ਲਾ ਦੇ ਸਾਂ ਹੋਰ ਮਰਮਰੀ ਲੱਭ ਬਲੌਰ ਵਰਗੀ ਪੁੱਤਰ ਪੂਰਨੇ ਦੇ ਲੜ ਲਾ ਦੇ ਸਾਂ ਰਹੀ ਦਿਲਾਂ ਦੀ ਦਿਲਾਂ ਵਿੱਚ ਗੱਲ ਸਾਰੀ ਚਾ ਮਰੇ ਕੁਆਰੀ ਹੀ ਗੋਲੀਏ ਨੀ ਜਿਹੜੇ ਵਿੜੇ ਕਲੇਸ਼ ਨਹੀਂ ਆਣ ਵਰਦਾ ਉਸ ਵਿੜੇ 'ਚੋਂ ਖੁਸ਼ੀ ਨਾ ਟੋਲੀਏ ਨੀ ਕਹਿੰਦੇ ਘਰਾਂ 'ਚ ਪੂਤ ਪ੍ਰੇਤ ਵਸਣ ਬੋਲ ਕੰਧ ਤੋਂ ਉੱਚੀ ਜੇ ਬੋਲੀਏ ਨੀ ਘਰ ਹੋਏ ਕਲੇਸ਼ ਤੱਥੇ ਥੀਵੇ ਰਤ ਉੱਲੂ ਦੀ ਧਰਾਂ ਤੇ ਡੋਲੀਏ ਨੀ ਜੀਵੇ ਲੂਣਾ ਕੇ ਜੀਵੇ ਸਲਵਾਨ ਉਸਦਾ ਢੜੇ ਸੂਰਜਾਂ ਧੁੱਪ ਤੋਂ ਕੀ ਲੈਣਾ ਥੋੜੀ ਲੰਘ ਗਈ ਥੋੜੀ ਹੈ ਲੰਘ ਜਾਣੀ ਅਸਾਂ ਖਿੱਚ ਤਰੂ ਕੇ ਜੀ ਲੈਣਾ ਮੁੱਖੋਂ ਕਦੇ ਸਲਵਾਨ ਨੂੰ ਆਖਣਾ ਨਹੀਂ ਅਸਾਂ ਜੀਬ ਨੂੰ ਹੋਠਾਂ 'ਚ ਸੀ ਲੈਣਾ ਪਾਸੇ ਮਾਰਦੇ ਉਮਰ ਦੀ ਰਾਤ ਲੰਘੂ ਮਿੱਠਾ ਜ਼ਹਿਰ ਜੁਦਾਈ ਦਾ ਪੀ ਲੈਣਾ ਗੋਲੀ ਜਿਵੇਂ ਛਾਣੀਏ ਮੇਰੀਏ ਰਾਣੀਏ ਨੇ ਮੇਥੋਂ ਟੈਂਡੜਾ ਦੁੱਖ ਨਾ ਵੇਖ ਹੁੰਦਾ ਖਾਦਾ ਲੂਣ ਮੈਂ ਤੇਰਿਆਂ ਛੰਨਿਆਂ ਦਾ ਰੁਦਨ ਵੇਖ ਨੀ ਕਾਲਜੇ ਸ਼ੇਕ ਹੁੰਦਾ ਲੱਗੀ ਆਗਨ ਨਸੀਬੇ ਨੂੰ ਵੇਖ ਤੇਰੇ ਮੇਥੋਂ ਸਹਿ ਨਾ ਚੰਦਰਾ ਸ਼ੇਕ ਹੁੰਦਾ ਰੂਪ ਰੋਣ ਤੇ ਕਰਮ ਨੇ ਬਹਿ ਖਾਂਦੇ ਸਾਰਾ ਕੁਦਰਤਾਂ ਦੇ ਹੱਥ ਭੇਤ ਹੁੰਦਾ ਇੱਕ ਅਰਜ ਕਰਦੀ ਜੇ ਇਹ ਨਾ ਬੁਰਾ ਮੰਨੋ ਚਾਰ ਦਿਨਾਂ ਲਈ ਪਰਤ ਜਾਓ ਮਾਪਿਆਂ ਦੇ ਪੌਣ ਪਾਣੀ ਵੀ ਬਦਲਿਆਂ ਜੰਦ ਮਹਿਕੇ ਪਾਣੀ ਭਲੇ ਪਰ ਪੇਕਿਆਂ ਪਾਸਿਆਂ ਦੇ ਪਾਸਾ ਪਰਤਿਆਂ ਰੋਗੀ ਦਾ ਰੋਗ ਘਟਦਾ ਦੁੱਖ ਵਦਨ ਇਕੱਲਿਆਂ ਬੈਠਿਆਂ ਦੇ ਗੰਗਾ ਜਾਏ ਕੇ ਪਾਵਾਂ ਨਾ ਪਾਪ ਤੁਲਦੇ ਕੁਝ ਵਹਿਮ ਪਰ ਰੁੜਨ ਨੀਨਾ ਤਿਆਂ ਦੇ ਟੈਂਡਾ ਪੁੱਤ ਨਹੀਂ ਮੈਂਡੜਾ ਪੁੱਤ ਰਾਣੀ ਚਿੰਤਾ ਉਸ ਦੀ ਰੱਖਣਾ ਵਿੱਚ ਸੀਨੇ ਪੂਰਨ ਭੋਰਿਓ ਨਿਕਲਨੇ ਤੀਕ ਰਾਣੀ ਪੂਰੇ ਪਏ ਨਹੀਂ ਹਲੜੇ ਪੰਜ ਮਹੀਨੇ ਅਜੇ ਉਖੜੀ ਮੋੜਾ ਨੀ ਮਾਰਨੇ ਨੂੰ ਪੱਕੇ ਧਾਨ ਦਾ ਕਿਸਮਤੀ ਹੋਏ ਚੀਨੇ ਰੋਜ ਜਾਏ ਕਿ ਉਸ ਦੀ ਖਬਰ ਲੈਸਾਂ ਰੱਖਾਂ ਮੈਂ ਵੀ ਮਾਂ ਦਾ ਦਰਦ ਸੀਨੇ ਇਛਰਾ ਜਾਣੀ ਗੋਲੀਏ ਆਖ ਰਥਵਾਨ ਤਾਈ ਪਲਾ ਛਿਨਾ થી ਰਥ ਨੂੰ ਜੋੜ ਦੇਵੇ ਤੀ ਕਿਸੇ ਬਗਾਨੜੇ ਬਾਬਲੇ ਦੀ ਉਹਦੇ ਨਗਰ ਦੇ ਮਹਿਲਾਂ ਨੂੰ ਮੋੜ ਦੇਵੇ ਜਿਹੜੀ ਵੇਲ ਵਿਧਾਈ ਸਲਵਾਨ ਵੇੜੇ ਜੜੋਂ ਪੁੱਟਦੇ ਫੁੱਲਾਂ ਨੂੰ ਤੋੜ ਦੇਵੇ ਮੇਰੀ ਗਮਾਂ ਦੇ ਕਾਲਿਆਂ ਪੱਤਣਾ ਤੇ ਕਾਲੀ ਬੇੜੀ ਹਿਆਤੀ ਦੀ ਰੋੜ ਦੇਵੇ ਇਛਰਾ ਸਿਸਕੀਆਂ ਭਰਦੀ ਹੈ ਗੋਲੀ ਉੱਠ ਕੇ ਚਲੀ ਜਾਂਦੀ ਹੈ ਸ਼ੁਕਰੀਆ ਦੋਸਤੋ